खराब हुंदा चाहे सारे गेरे को लखत पावे ओनी खराब हुंदा जूड़ जूड़ वध्या गया हुण तां भरावा और रोगड़ा रोगड़ा मैनू लै जी मैनू लै जी इधर नूं किधर नूं पाई खड़ा पिंड तां इधर है ਹੋਰ ਫਿਰ ਬਾਈ ਦੀਵਾਲੀ ਕੀ ਕਹਿੰਦੀ ਹੈ ਉਹ ਨਹੀਂ ਦੀਵਾਲੀ ਨੇ ਕੀ ਕਹਿਣਾ ਬਾਈ ਕੰਮਾਂ ਕਾਰਾਂ ਦੇ ਬਸ ਤੈਨੂੰ ਪਤਾ ਹੀ ਆ ਰੌਣਕ ਮੇਲਾ ਬਾਜ਼ਾਰਾਂ ਦਾ ਦੇਖੋ ਕਾਣੂ ਰੌਣਕ ਮੇਲਾ ਮੈਨੂੰ ਤਾਂ ਮੋਟਰਸਾਈਕਲ ਜਿਹਾ ਨਹੀਂ ਲੈ ਲਿਆ ਯਾਰ ਕੀ ਗੱਲ ਹੋ ਗਈ ਇਹ ਪਤਾ ਹੀ ਨਹੀਂ ਮੇਰੇ ਹਾਲ ਨੂੰ ਕੀ ਹੁੰਦਾ ਤੁਰਿਆ ਜਾਂਦਾ ਨਹੀਂ ਪਤਾ ਕਦੋਂ ਖੜ ਜੇ ਇਹ ਕਿਉਂ ਐਂ ਕੀ ਹੋ ਗਿਆ ਇਹਨੂੰ ਪਤਾ ਨਹੀਂ ਕੀ ਦਾ ਆਪਣੀ ਕਰੰਟ ਛੱਡਦਾ ਕਿ ਕੀ ਹੁੰਦਾ ਇਹਨੂੰ ਯਾਰ ਮੇਰੇ ਹਾਲ ਨੂੰ ਸਮਝ ਤੋਂ ਬਾਹਰ ਆ ਕਹਾਣੀ ਲੈ ਆ ਆ ਭਾਈ ਕੀ ਕੀ ਕਰਤਾ ਤੈਨੂੰ ਦੱਸਿਆ ਕਰੰਟ ਜਾਂ ਛੱਡ ਜਾਂਦਾ ਇਹ ਯਾਰ ਇਹਨੂੰ ਕੀ ਬਿਮਾਰ ਖੜਾ ਆ ਵੀ ਇਹਨੂੰ ਦੇਖ ਦੇਖ ਕੇ ਕਮਾਰ ਕੇ ਦੇਖ ਇਹਨੂੰ बदली हो जा जमा मैं तेन कहना जो मोटरसाइकिल नवा दिए जहर खान पैसा नहीं नवा दवा दे जो नवा दवा दें मान ला गल मेरी टक्कर खड़ा छुट जू करंट जहा छा यार दिवाली करके स्पेशल ऑफर आधार कार्ड तो होगा बट और क्रेडिट कार्ड डेबिट कार्ड ना पेमेंट कर दी जेडी करनी है ते आ जा फिर आ जा ये कैश है नहीं कर डेबिट कार्ड भी चलूगा आया अंदर आ कैश तू भी बिना कैश नहीं आ जा भाई आ जा फिर ओए आ जा ये एड़ा कटो यार कोड मेरे को दिखा पहला का आया आया देख के भरावा कि नए मोटरसाइकिल दे भाई बीमा है का 15 लाख का आ जा भाई आ मोटरसाइकिल लेना आ नहीं ना भाई यही दे नवा दवांगे नवा जमा नवा दवांगे भाई गल केडी करती भर के दवांगे 15 लाख ਦਾ ਬੀਮਾ ਦਾ ਲੱਗਦੇ ਨੂੰ ਕੋਈ ਦਿੱਕਤ ਆ ਗਈ ਹਾਂ ਹਾਂ 15 ਲੱਖ ਦਾ ਬੀਮਾ ਉਹਨਾਂ ਦਾ ਬਾਈ ਆਹੀ ਮੋਟਰਸਾਈਕਲ ਆਹੀ ਬਾਈ ਆਹੀ ਦਵਾਂਗੇ ਆਹੀ ਦਵਾਂਗੇ ਜੇ 999 ਨਾ ਹੋਣ ਫੇਰ ਉਹ ਕ੍ਰੈਡਿਟ ਕਾਰਡ ਡੈਬਿਟ ਕਾਰਡ ਨਾਲ ਪੇਮੈਂਟ ਕਰਦੀ ਯਾਰ ਗੱਲ ਕੀ ਏ ਹੋਰ ਫਾਇਦਾ ਕੀ ਦੇਉਂਗੇ ਤੇਲ ਦੇਉਂਗੇ ਤੇਲ ਦਵਾਂਗੇ 5 ਲੀਟਰ ਤੇਲ ਦਵਾਂਗੇ ਨਾਲ ਉਹ ਤੰਦਰੋ ਏਜੰਸੀ ਲਟਾਉਣੀ ਜਾਣੀ ਹੈ ਉਹ ਨਹੀਂ ਨਹੀਂ ਬਾਈ ਦੀਵਾਲੀ ਕਰਕੇ ਸਾਰਾ ਕੁਝ ਇਹੋ ਜਿਹੀ ਗੱਲ ਨਹੀਂ ਹੈਗੀ ਨਵਾਂ ਮੋਟਰਸਾਈਕਲ ਆ ਤੇਰੇ ਸਾਹਮਣੇ ਮੋਟਰਸਾਈਕਲ ਆ ਹੋਣਾ ਮੌਕੇ ਦੇਖੂਗੇ ਤੋਹੀ ਗੱਲ ਉਹ ਨਾ ਨਾ 15 ਲੱਖ ਨਾਲ ਬੀਮਾ ਫਰੀ ਆ ਯਾਰ ਚੱਲ ਬਾਈ ਤੂੰ ਅੰਦਰ ਆ ਯਾਰ ਅੰਦਰ ਆ ਤੂੰ ਅੰਦਰ ਆ ਕੇ ਦੇਖੀ ਆ ਜਾ ਚਲੋ ਦੇਖੀ ਜਾਂਦੀ ਆ ਫਿਰ ਚੱਕ ਦੇ ਕੰਮ ਕਰ ਹੋਰ ਮੈਂ ਦੀ ਬਣਾ ਕੇ ਭੇਜਾਂਗੇ ਪੱਕੀ ਗੱਲ ਆ ਚੱਲ ਦੇਖ ਲੈਨੇ ਆ ਜਾ ਆ ਜਾ ਫਿਰ ਆ ਜਾ ਚੱਲ ਫਿਰ ਦੇਖੀ ਜਾਉ ਫਿਰ ਆ ਜਾ ਹੋਰ ਬਾਈ ਬਹੁਤ ਵਧੀਆ ਕਰਦੀ ਗੱਲ ਹੋਰ ਬਾਈ ਬਾਈ ਛੋਟਾ ਬੰਦਾ ਕਹਿੰਦਾ 999 ਰੁਪਈਆ ਦੇ ਮੋਟਰਸਾਈਕਲ ਆਇਆ ਕਿਤੇ ਦੱਬ ਤਾਂ ਨਹੀਂ ਮਰੀ ਜਾਂਦੇ ਨਹੀਂ ਬਾਈ ਉਹ ਨਹੀਂ ਨਹੀਂ ਨਾਲ 15 ਲੱਖ ਦਾ ਬੀਮਾ ਫਰੀ ਆ ਨਾਲ बाहर खड़ा ਇਹਦੇ ਨਾਲ 3000 ਹੋਰ ਘੱਟ ਜਾ ਇਹਦੇ ਨਾਲ ਹੋਰ ਲੈ ਸਾ ਡਿਸਕਾਊਂਟ ਇਹਦੇ ਨਾਲ 3000 ਰੁਪਏ ਦਾ ਅੱਛਾ ਇਹ ਪੁਰਾਣੀ ਸਕੂਟਰੀ ਮੋਟਰਸਾਈਕਲ ਕਟਾ ਕੇ ਤੁਸੀਂ ਲਾਓਗੇ ਤਾਂ 1 ਲੀਟਰ ਤੇਲ ਵੀ ਫ੍ਰੀ ਦੇ ਦੇਣਗੇ ਇਹਦੇ ਨਾਲ ਮੈਂ ਕਹਿੰਦਾ ਪੁਰਾਣਾ ਕਟਾ ਦਿਓ ਵਿੱਚ ਨਹੀਂ ਉਹ ਤਾਂ ਖੇਤ ਜਾਣ ਰੱਖਾਂਗੇ ਇਹ ਫਿਰ ਸੌਰੀ ਜਾਣ ਨੂੰ ਹਾਂ ਹੈ ਨਾ ਨਵਾਂ ਮੋਟਰਸਾਈਕਲ ਭਰਜਾਈ ਨੂੰ ਖੁਸ਼ ਕਰੇਗਾ ਅੱਜ ਚੱਲ ਹੁਣ ਮੌਕੇ ਤੇ ਖੜ ਗਏ ਇੱਥੇ ਆ ਕੇ ਕਿਸਮਤ ਨਾਲ ਚੱਲ ਦੇਖ ਲੈਨੇ ਆ ਸੌਰੀ ਆਇਆ ਕਰੇਗਾ ਉਹ ਮਗਰ ਬਿਠਾ ਕੇ ਹਣਾ 1000 ਖਾ ਕੇ ਜਾਣੀ ਆ ਨਵਾਂ ਨਵਾਂ ਵਿਆਹ ਹੋਇਆ ਦਾ ਯਾਰ ਟੀਡੀਆਂ ਮਾਰਦਾ ਜਾਇਆ ਕਰੂਗਾ ਚੱਲ ਬਾਈ ਸਮਝਾ ਯਾਰ ਆ ਜਾ ਯਾਰ ਬਾਈ ਬਿਠਾ ਯਾਰ ਬਾਈ ਯਾਰ ਇੱਥੇ ਬੈਠੋ ਇੱਥੇ ਬਿਠਾ ਬਿਠਾ ਯਾਰ ਸਮਝਾ ਯਾਰ ਪੀਸ ਕੀ ਬਾ ਬਾਈ ਯਾਰ ਆ ਜਾ ਲਓ ਬਾਈ ਸਮਝਾ ਯਾਰ ਸਕੀਮ ਸਮਝਾ ਯਾਰ ਕੀ ਸਕੀਮ ਆ ਬਾਈ ਯਾਰ ਤਾਂ ਕੱਢੀ ਕਰਾ ਬਾਈ ਆ ਲਓ ਜੀ ਆ ਦੇਖੋ ਜੀ ਇਹ ਪਰਚਾ 999 ਰੁਪਏ ਭਰਾ ਕੇ ਤੁਹਾਨੂੰ ਮੋਟਰਸਾਈਕਲ ਦੇਵਾਂਗੇ ਠੀਕ ਹੈ ਜੀ ਜੇ ਕੋਈ ਡੀਲਕਸ ਵਗੈਰਾ ਲਾਓਗੇ ਤਾਂ 2100 ਰੁਪਏ ਦੀ ਨਗਦ ਛੋਟ ਪਾਓ ਅੱਛਾ ਹਾਂ ਜੀ 2100 ਰੁਪਏ ਨਗਦ ਲੈਸ ਕਰਾਂਗੇ ਤੁਹਾਨੂੰ ਜੀ ਕੈਸ਼ ਜੇ ਡੀਲਕਸ ਲੈਨੇ ਆ ਹਾਂ ਜੀ 15 ਲੱਖ ਰੁਪਏ ਦਾ ਬੀਮਾ ਵੀ ਫ੍ਰੀ ਦੇਵਾਂਗੇ ਜੀ ਠੀਕ ਹੈ ਹਾਂ ਜੀ ਤੇ ਵਿਆਜ ਵੀ ਬਾਈ ਯਾਰ 7.99 ਇਹ ਹਾਂ ਵਿਆਜ ਵੀ ਬਹੁਤ ਘੱਟ ਹੈ ਜੀ ਇਹਦੇ ਤੇ ਜਿਹੜੀ ਦੀਵਾਲੀ ਕਰਕੇ ਆਫਰ ਦੇ ਰਹੇ ਜੀ ਵਾਹ ਜੀ ਵਾਹ ਨਾਲ ਭਰਾਓ ਕ੍ਰੈਡਿਟ ਕਾਰਡ ਡੈਬਿਟ ਕਾਰਡ ਦੇ ਵੀ ਅੱਜ ਹੀ ਦਾ ਜੋ ਹਾਂ ਕ੍ਰੈਡਿਟ ਕਾਰਡ ਡੈਬਿਟ ਕਾਰਡ ਦੀ ਵੀ ਕਿਸ਼ਤਾਂ ਕਰਵਾ ਸਕਦੇ ਹੋ ਤੁਸੀਂ ਠੀਕ ਹੈ ਤੁਹਾਡੇ ਕੋਲੇ ਨਹੀਂ ਪੈਸਾ ਹੈਗਾ ਕੋਈ ਕ੍ਰੈਡਿਟ ਕਾਰਡ ਡੈਬਿਟ ਕਾਰਡ ਦੀ ਵੀ ਕਿਸ਼ਤਾਂ ਤੁਸੀਂ ਕਰਵਾ ਸਕਦੇ ਹੋ ਕੋਈ ਦਿੱਕਤ ਨਹੀਂ
ਬਈ ਪੁਰਾਣੇ ਮੋਟਰਸਾਈਕਲ ਦੇ ਕੀ ਸਕੀਮ ਹੈ ਜੇ ਪੁਰਾਣਾ ਲੈ ਕੇ ਜਾਣਾ ਹੋਵੇ ਜਿਵੇਂ ਆਹ ਲਿਖਿਆ ਵੀ ਪੁਰਾਣਾ ਵੀ ਲਿਆਓ ਮੋਟਰਸਾਈਕਲ ਜੇ ਪੁਰਾਣਾ ਮੋਟਰਸਾਈਕਲ ਤੁਸੀਂ ਕਟਾ ਕੇ ਨਵਾਂ ਲੈ ਕੇ ਜਾਂਦੇ ਹੋ ਜੀ ਉਹਦੇ ਵਿੱਚ ਤੁਹਾਨੂੰ 5 ਲੀਟਰ ਦਾ ਤੇਲ ਫ੍ਰੀ ਦੇ ਦਾਂਗੇ ਠੀਕ ਹੈ ਜੇ ਸਕੂਟਰੀ ਲੈ ਕੇ ਜਾਓਗੇ 3000 ਰੁਪਿਆ ਨਗਦ ਡਿਸਕਾਊਂਟ ਕਰ ਦਾਂਗੇ ਜੇ ਤੁਸੀਂ ਕੈਸ਼ ਸਕੂਟਰੀ ਦੇ ਜੀ ਪੁਰਾਣੇ ਮੋਟਰਸਾਈਕਲ ਪੁਰਾਣੇ ਮੋਟਰਸਾਈਕਲ ਕਟਾਉਣ ਦੇ ਜੇ ਨਵਾਂ ਲਾਉਂਦੇ ਸਕੂਟਰੀ ਦੇ ਹੋਰ ਡਿਸਕਾਊਂਟ ਹੋਰ ਸਕੂਟਰੀ ਦੇ ਹੋਰ ਡਿਸਕਾਊਂਟ ਕਰ ਦਾਂਗੇ ਉਹ ਦੇਖ ਲਾ ਓਏ ਭਰਜਾਈ ਵਾਸਤੇ ਸਕੂਟਰੀ ਲੈ ਜਾ ਹੋਰ ਡਿਸਕਾਊਂਟ ਮਿਲੂ ਕਾਨੂੰ ਮੋਟਰਸਾਈਕਲ ਲੈ ਲਈਏ ਪਹਿਲਾਂ ਖਰਾਬ ਜਾ ਕਰੀ ਜਾਂਦਾ ਉਹ ਸਕੂਟਰੀ ਫੇਰ ਲੈ ਲਾਂਗਾ ਹਾਂ ਚਲੋ ਇਹ ਕਰਦਾ ਕਿ ਮੋਟਰਸਾਈਕਲ ਲੈਣਾ ਫਿਰ ਹਨਾ ਬਿਲਕੁਲ ਬਾਈ ਬਿਲਕੁਲ ਤੇ ਉਹਦੀ ਬਾਈ ਗਰੰਟੀ ਵਾਰੰਟੀ ਜਿਹੜਾ ਕੁਝ ਹੈਗਾ ਨਾ ਉਹ ਸਭ ਗਰੰਟੀ ਦੇਉਂਗੇ ਹਾਂ ਜੀ ਹਾਂ ਸੇਮ ਵਾਰੰਟੀ ਗਰੰਟੀ ਜੀ 5 ਸਾਲ ਦੀ ਵਾਰੰਟੀ ਹੋਊ ਜੀ 5 ਸਰਸਾ ਫ੍ਰੀ ਠੀਕ ਹੈ ਜੀ 5 ਸਾਲ ਦਾ ਬੀਮਾ ਜੀ ਇਹਦੇ ਵਿੱਚ 1 ਸਾਲ ਦਾ ਫੁੱਲ 4 ਸਾਲ ਦਾ ਥਰਡ ਪਾਰਟੀ ਬੀਮਾ ਹੋਊ ਜੀ ਇਹਦੇ ਵਿੱਚ ਜਿਹੜਾ ਹੋਊ ਹਾਂ ਜੀ ਕੱਲ ਤਾਂ ਸਾਰੀਆਂ ਉਹੀ ਹਾਂ ਕੱਲ ਨੂੰ ਕੋਈ ਚੋਰੀ ਹੁੰਦਾ ਮੋਟਰਸਾਈਕਲ ਕੁਝ ਵੀ ਹੁੰਦਾ ਜੀ ਸਾਰਾ ਕੁਝ ਤੁਹਾਨੂੰ ਕਲੇਮ ਕੰਪਨੀ ਨੇ ਦੇਣਾ ਜੀ ਜਿਹੜੀ ਕੰਪਨੀ ਦਾ ਬੀਮਾ ਹੋਊਗਾ ਇਹ 999 ਚ ਦੇਣ ਦਾ ਕਾਰਨ ਕੀ ਹੈ ਦੀਵਾਲੀ ਕਰਕੇ ਜਾਂ ਦੀਵਾਲੀ ਇਹ ਦੀਵਾਲੀ ਦਾ ਸਪੈਸ਼ਲ ਆਫਰ ਹੈ ਜੀ ਇਹ ਦੀਵਾਲੀ ਕਰਕੇ ਹੀ ਸਕੀਮ ਹੈ ਦੀਵਾਲੀ ਤੱਕ ਹੀ ਹੈ ਉਸ ਤੋਂ ਬਾਅਦ ਤਾਂ 10000 15000 ਭਰਾ ਕੀ ਮੋਟਰਸਾਈਕਲ ਮਿਲਣਾ ਇਹ ਦੀਵਾਲੀ ਕਰਕੇ ਤੁਹਾਨੂੰ ਸਕੀਮ ਦਿੱਤੀ ਹੋਈ ਹੈ ਦੀਵਾਲੀ 999 ਚ ਮਿਲਦਾ ਤੂੰ ਐ ਮੰਨ ਤੇਰਾ ਮੋਟਰਸਾਈਕਲ ਕਰਮ ਵਾਲਾ ਹੈ ਜਿਹੜਾ ਮੌਕੇ ਤੇ ਖਰਾਬ ਹੋਇਆ ਹੈ ਜਿਹੜਾ ਏਜੰਸੀ ਦੇ ਮੂਹਰੇ ਆ ਕੇ ਖਰਾਬ ਹੋਇਆ ਕੱਢੋ ਆਧਾਰ ਕਾਰਡ ਦੇ ਫਿਰ ਨਵੇੜ ਕੰਮ ਪਰ ਲਿਆ ਦੇ ਕੇ ਆਧਾਰ ਕਾਰਡ ਬਾਈ ਚੱਕੋ ਕੰਮ ਕਰਾ ਮੋਟਰਸਾਈਕਲ ਦੇ ਪਾਓ ਹਾਰ ਯਾਰ ਹੱਥ ਨੇ ਪਾਲਟੀ ਕਰਨੀ ਪਊ ਜਮਾ ਜਮਾ ਦੇ ਆਧਾਰ ਕਾਰਡ ਚੱਕ ਕਰਾ ਬਾਈ ਕੋਈ ਨਹੀਂ ਜੀ ਦਿਖਾਓ ਜੀ ਲੈ ਬਾਈ ਕਰ ਸਾਈਨ ਕਰਾ ਫਿਰ ਲਓ ਜੀ ਸਾਈਨ ਕਰਾਉਣੀ ਲਓ ਜੀ ਬਿਲਕੁਲ ਭਰਾਵੋ ਤੁਸੀਂ ਵੀ ਏਜੰਸੀ ਦੇ ਵਿੱਚ ਆਓ ਆਜੋ ਜੀ ਆਜੋ ਬਾਈ ਫਿਰ ਤੁਹਾਨੂੰ ਮੋਟਰਸਾਈਕਲ ਦਿਖਾਉਣੇ ਆਜੋ ਬਾਈ ਲੋਈ ਬਾਈ ਸਿਰਫ 5-7 ਮਿੰਟਾਂ ਦੇ ਵਿੱਚ ਹਨਾ ਤੇ ਮੋਟਰਸਾਈਕਲ ਬਾਈ ਲੈ ਕੇ ਘਰੇ ਚੱਲਿਆਗਾ ਆਪਣੇ ਆ ਜਾ ਬਾਈ ਫਿਰ ਖੜ ਉਧਰ ਦੇ ਪਾਸੇ ਖਿਜਾ ਫੋਟੋ ਮੈਂ ਚੱਲ ਕਰਾਂ ਹੁਣ ਤਾਂ ਖੁਸ਼ ਆ ਪੂਰਾ ਫੁੱਲ ਹੈ ਪੂਰਾ ਜੇ ਵੀਡੀਓ ਲਾਈਕ ਤੇ ਸ਼ੇਅਰ ਕਰਕੇ ਜੇ ਕੋਈ ਬੰਦਾ ਆਪਣੇ ਕੋਲੋਂ ਆਵੇ ਮੋਟਰਸਾਈਕਲ ਲੈਣਾ ਆਪਾਂ ਨੂੰ ਰੇਨ ਮੋਟਰਸਾਈਕਲ ਦਾ ਕਵਰ ਵੀ ਫ੍ਰੀ ਦੇ ਦੇਵਾਂਗੇ ਉਹ ਹੁਣ ਸ਼ੇਅਰ ਕਰ ਦਿੰਦਾ ਠੀਕ ਹੈ ਫ੍ਰੀ ਦੇ ਦੇਵਾਂਗੇ ਕੋਈ ਦਿੱਕਤ ਨਹੀਂ ਵੀ ਬਾਈ ਬਾਈ ਹੋਰ ਨੇ ਇੱਕ ਹੋਰ ਸਕੀਮ ਰੱਖਦੀ ਕਹਿੰਦੇ ਜੇਕਰ ਕੋਈ ਵੀਡੀਓ ਲਾਈਕ ਸ਼ੇਅਰ ਕਰੂਗਾ ਨਾ ਤਾਂ ਉਹਨੂੰ ਮੋਟਰਸਾਈਕਲ ਦਾ ਜਿਹੜਾ ਕਵਰ ਹੈ ਬਿਲਕੁਲ ਮੁਫਤ ਬਾਈ ਮੁਫਤ ਕਰਕੇ ਜਮਾ ਮੁਫਤ ਦੇ ਦੇਵਾਂਗੇ ਬਿਲਕੁਲ ਜੀ ਬਿਲਕੁਲ ਤੁਸੀਂ ਆਪਣੀ ਵੀਡੀਓ ਇੱਥੇ ਬਰਨਾਲੇ ਹੀਰੋ ਏਜੰਸੀ ਦੇ ਵਿੱਚ ਦਿਖਾਓ ਤੇ ਹੋਰ ਵੀ ਛੋਟਾ ਪਾਓ ਤੇ ਨਾਲ ਜਿਹੜਾ ਕਵਰ ਆ ਉਹ ਤਾਂ ਤੁਹਾਨੂੰ ਫ੍ਰੀ ਦੇ ਵਿੱਚ ਮਿਲਣਾ ਹੀ ਮਿਲਣਾ ਤੇ ਆਪਾਂ ਬਾਈ ਹੋਰਾਂ ਤੋਂ ਜਾਣਕਾਰੀ ਲੈਂਦੇ ਆਗੇ ਬਾਈ ਜੇਕਰ ਮੰਨ ਲਓ ਵੀ ਕੱਲੀਆਂ ਸਾਡੀਆਂ ਭੈਣਾਂ ਨੇ ਚੀਜ਼ ਲੈਣੀ ਆ ਹਨਾ ਉਹ ਵੀ 999 ਚ ਲੈ ਸਕਦੀ ਦੇ ਦੇਵਾਂਗੇ ਜੀ 999 ਚ ਉਹਨਾਂ ਨੂੰ ਵੀ ਦੇ ਦੇਵਾਂਗੇ ਠੀਕ ਹੈ 999 ਚਾਹੇ ਮੋਟਰਸਾਈਕਲ ਲਾਓ ਚਾਹੇ ਸਕੂਟਰੀ ਲੈ ਲਓ ਸਾਰਾ ਕੁਝ 999 ਰੁਪਏ ਦੇ ਵਿੱਚ ਦੇ ਦੇਵਾਂਗੇ ਜੀ ਠੀਕ ਹੈ ਹਾਂ ਜੀ ਦੋਸਤੋ ਬਿੱਲ ਬਹੁਤ ਥੋੜੀ ਆਪਾਂ ਕਹਿ ਦਈਏ ਵੀ ਫਾਰਮੈਲਿਟੀ ਆ ਜਿਹੜੀ ਡਾਕੂਮੈਂਟ ਵਗੈਰਾ ਵਾਲੀ ਹੈਗੀ ਆਹ ਤੁਸੀਂ ਦੇਖ ਸਕਦੇ ਹੋ ਸਾਰੇ ਸਕੂਟਰ ਮੋਟਰਸਾਈਕਲ ਵਗੈਰਾ ਇੱਥੇ ਖੜੇ ਆਗੇ ਤੇ ਸਾਰਾ ਸਟਾਫ ਆ ਬਹੁਤ ਹੀ ਵਧੀਆ ਤੇ ਨਾਲ ਹੀ ਬਾਈ ਤੁਹਾਨੂੰ ਲਿਆ ਬਾਈ ਫਿਰ ਇਹਨੂੰ ਉੱਧਰਲੇ ਬਸ ਦੀ ਹੱਕ ਲਿਆ ਕਰਾਂ ਲੈ ਕੇ ਚੱਲੀਏ ਕਰਾਂ ਆਜੋ ਬਾਈ ਤੁਸੀਂ ਮੇਰੇ ਨਾਲ ਆਜੋ ਹੁਣ ਤੇ ਆਪਾਂ ਚੱਲਦੇ ਹਾਂ ਬਾਹਰਲੇ ਪਾਸੇ ਤੇ ਆਇਆ ਉਹ ਮੈਂ ਇਹ ਕਹਿਣਾ ਪੁਰਾਣਾ ਮੋਟਰਸਾਈਕਲ ਵਿੱਚ ਕਟਾ ਕੇ ਸਕੂਟਰੀ ਵੀ ਲੈ ਜਾ ਭਰਜਾਈ ਵਾਸਤੇ ਉਹ ਮਨ ਬਣਾ ਲੈਣੇ ਇਰਾਦਾ ਫਿਰ ਜਾ ਕੇ ਐਂ ਕਹਿਣਾ ਪੁਰਾਣਾ ਮੋਟਰਸਾਈਕਲ ਵਿੱਚ ਕਟਾ ਕੇ ਆਇਆ ਚੱਲ ਫਿਰ ਇਸੇ ਨੂੰ ਉਹ ਕਰਦੇ ਆ ਆਜੋ ਲਓ ਵੀ ਭਰਾਵੋ ਤੁਸੀਂ ਵੀ ਆਜੋ ਬਰਨਾਲੇ ਤੁਹਾਨੂੰ ਆਉਣਾ ਪੈਣਾ ਹੀਰੋ ਏਜੰਸੀ ਦੇ ਵਿੱਚ ਆਹ ਦੇਖੋ ਬਾਈ ਮੋਟਰਸਾਈਕਲਾਂ ਦੇ ਲੱਗੇ ਪਏ ਨੇ ਢੇਰਾਂ ਦੇ ਢੇਰ ਕੋਈ ਵੀ ਪੁਰਾਣਾ ਮੋਟਰਸਾਈਕਲ ਕਟਾਜੋ ਤਾਂ ਵੀ ਡਿਸਕਾਊਂਟ ਮਿਲੂਗਾ ਤੇ ਨਵਾਂ ਮੋਟਰਸਾਈਕਲ ਲੈਣ ਆਜੋ ਸਿਰਫ 999 ਰੁਪਈਆਂ ਦੇ ਵਿੱਚ ਆਜਾ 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 ਇਹ ਨਹੀਂ ਖਰਾਬ ਹੁੰਦਾ ਚਾਹੇ ਸਾਰੇ ਗੇਰ ਇੱਕੋ ਲਖਤ ਪਾਵੇ ਹੁਣ ਨਹੀਂ ਖਰਾਬ ਹੁੰਦਾ ਜੂੜ ਵੱਢਿਆ ਗਿਆ ਹੁਣ ਤਾਂ ਭਰਾਵਾ ਉਹ ਰੋਕਲਾ ਮੈਨੂੰ ਲੈ ਜੀ ਇੱਧਰ ਨੂੰ ਕਿੱਧਰ ਨੂੰ ਬਾਈ ਖੜਾ ਪਿੰਡ ਤਾਂ ਇੱਧਰ ਹੈ ਤੇਲ ਬਾਈ 5 ਲੀਟਰ ਨਾਲ ਫਿਰ ਹੀ ਆ ਤੇਲ ਇਹਦੇ ਅੱਛਾ ਹੋਰ ਤੇਲ ਭਰਾਵਾ 5 ਲੀਟਰ ਨਾਲ ਮਿਲਿਆ ਪੁਰਾਣਾ ਮੋਟਰਸਾਈਕਲ ਕਟਾਉਣ ਤੇ 5 ਲੀਟਰ ਤੇਲ ਨਾਲ ਮੁਫਤ ਹੈ ਪਹਿਲਾਂ ਦਿੰਦੇ ਨਹੀਂ ਨਾ ਹੋ ਏਜੰਸੀ ਵਾਲੇ ਮੈਨੂੰ ਤਾਂ ਉਸੇ ਸੁਭਾਅ ਚ ਮੈਂ ਇੱਧਰੋਂ ਮੁੜ ਪਿਆ ਮੈਂ ਚੱਲ ਤੇਲ ਪਵਾ ਲਈ ਪਹਿਲਾਂ ਤੂੰ ਭਰਾਵਾ ਪੁਰਾਣਾ ਵਹੀਕਲ ਕੋਈ ਵੀ ਕਟਾਵੇਂ ਬਾਈ 5 ਲੀਟਰ ਤੇਲ ਨਾਲ ਮੁਫਤ ਬਿਲਕੁਲ ਮੁਫਤ ਹੈ ਜੀ 5 ਲੀਟਰ 10000 ਰੁਪਏ ਦਾ ਡਿਸਕਾਊਂਟ ਮਿਲੂਗਾ ਸਕੂਟਰੀ ਲੈਣ ਤੇ ਬਿਲ ਸਕੂਟਰੀ ਲੈਣ ਦੇ ਮਿਲੂਗਾ ਜੀ ਠੀਕ ਹੈ ਤੇ ਬਾਈ ਆਪਣੇ ਮੋਬਾਈਲ ਨੰਬਰ ਵਗੈਰਾ ਦੱਸ ਦਿਓ ਏਜੰਸੀ ਦੇ ਜੀ ਮੋਬਾਈਲ ਨੰਬਰ ਹੈਗਾ ਜੀ 85588 50442 ਜੀ 76964 30445 ਜੀ ਇਹਤੇ ਸੰਪਰਕ ਕਰਕੇ ਕਦੋਂ ਮਰਜ਼ੀ ਫੋਨ ਕਰਕੇ ਤੁਸੀਂ ਪੁੱਛਣਾ ਕੁਝ ਪੁੱਛ ਸਕਦੇ ਹੋ ਜੀ ਹਾਂ ਜੀ ਬਾਕੀ ਸਵੇਰੇ 9 ਤੋਂ ਲੈ ਕੇ 9 ਤੋਂ 6:30 ਵਜੇ ਤੱਕ 6:30 ਵਜੇ ਤੱਕ ਚੱਲਦਾ ਜੀ ਠੀਕ ਹੈ ਏਜੰਸੀ ਖੁੱਲੀ ਹੈ ਜੀ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ ਜੀ ਬਿਲਕੁਲ ਜੀ ਬਿਲਕੁਲ ਸੋ ਭਰਾਵੋ ਉੱਪਰ ਦਿੱਤੇ ਨੰਬਰਾਂ ਦੇ ਕਰ ਸਕਦੇ ਹੋ ਸੰਪਰਕ ਠੀਕ ਹੈ ਬਾਈ ਜੀ ਧੰਨਵਾਦ ਜੀ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਠੀਕ ਹੈ